सो हैलो एवरीवन, टुडे विल डिस्कस अबाउट पंजाब एक्साइज एंड टैक्सेशन डिपार्टमेंट ਵਿੱਚ ਪੋਸਟ ਆ ਚੁੱਕੀਆਂ ਨੇ। ਬਹੁਤ ਬੱਚੇ ਵੇਟ ਕਰ ਰਹੇ ਸੀ, ਉਹਨਾਂ ਲਈ ਗੁੱਡ ਨਿਊਜ਼ ਹੈ। 197 ਪੋਸਟਾਂ ਗਵਰਨਮੈਂਟ ਨੇ ਡਿਕਲੇਅਰ ਕੀਤੀਆਂ ਨੇ। ਜੋ ਬੱਚੇ ਸੀਰੀਅਸਲੀ ਤਿਆਰੀ ਕਰ ਰਹੇ ਆ ਉਹਨਾਂ ਲਈ ਗੁੱਡ ਨਿਊਜ਼ ਤਾਂ ਹੋਣ ਵਾਲੀ ਹੈ, ਬਿਕੋਜ਼ ਸਿਲੈਕਸ਼ਨ ਪ੍ਰੋਸੈਸ ਜਿਹੜਾ ਹੈਗਾ ਇੱਥੇ ਆਪਾਂ ਡਿਸਕਸ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਬੈਚਲਰ ਡਿਗਰੀ ਹੋਣੀ ਚਾਹੀਦੀ ਤੁਹਾਡੇ ਕੋਲ, ਕਿਸੇ ਫੀਲਡ ਦੇ ਵਿੱਚ ਤੁਹਾਡੇ ਕੋਲ ਬੈਚਲਰ ਡਿਗਰੀ ਰਿਕੁਆਇਰਡ ਹੈ, ਮੈਂਡੇਟਰੀ ਹੈ। ਦੈਨ ਕਲਾਸ 10 ਦੇ ਵਿੱਚ ਪੰਜਾਬੀ ਹੋਣੀ ਚਾਹੀਦੀ ਹੈ, ਇਸ ਮੋਸਟ ਇੰਪੋਰਟੈਂਟ ਪਾਰਟ। ਦੈਨ ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ, ਡੋਕ ਲੈਵਲ ਦਾ ਕੰਪਿਊਟਰ ਕੋਰਸ ਦਾ ਮਿਨੀਮਮ 120 ਆਰ ਕੰਪਲੀਸ਼ਨ ਸਰਟੀਫਿਕੇਟ ਰਿਕੁਆਇਰਡ ਹੈ। ਅਤੇ ਦੈਨ ਆਪਾਂ ਗੱਲ ਕਰਾਂਗੇ ਸਿਲੈਕਸ਼ਨ ਪ੍ਰੋਸੈਸ ਦੀ। ਰਿਟਨ ਐਗਜ਼ਾਮ ਵਿਦਾਊਟ ਐਨੀ ਇੰਟਰਵਿਊ, ਰਿਟਨ ਐਗਜ਼ਾਮ ਮੈਰਿਟ ਬੇਸ 'ਤੇ ਤੁਹਾਡਾ ਸਿਲੈਕਸ਼ਨ ਰਹੂਗਾ। ਦੈਨ ਡਾਕੂਮੈਂਟ ਵੈਰੀਫਿਕੇਸ਼ਨ, ਦੈਨ ਮੈਡੀਕਲ। ਅਤੇ ਏਜ ਕ੍ਰਾਈਟੀਰੀਆ ਹੈਗਾ ਹੈ ਜਨਰਲੀ ਅਪ ਟੂ 37 ਅਤੇ ਰਿਜ਼ਰਵੇਸ਼ਨ ਲਈ ਹੈਗਾ ਅਪ ਟੂ 42। ਅਤੇ ਬ੍ਰੇਨ ਹਬ ਅਕੈਡਮੀ VIP ਔਰ ਜ਼ੀਰਕਪੁਰ 'ਚ ਆਲਰੇਡੀ ਆਨਲਾਈਨ ਆਫਲਾਈਨ ਪਿਛਲੇ 10 ਸਾਲ ਤੋਂ ਆਪਾਂ ਲੰਮੇ ਚਿਰ ਤੋਂ ਸਟੇਟ ਸੈਂਟਰ ਦੇ ਗਵਰਨਮੈਂਟ ਐਗਜ਼ਾਮਸ ਦੀ ਤਿਆਰੀ ਕਰਵਾ ਰਹੇ ਹਾਂ। ਅਤੇ ਤੁਸੀਂ ਵੀ ਚਾਹੁੰਦੇ ਹੋ ਆਨਲਾਈਨ ਆਫਲਾਈਨ ਤੁਹਾਨੂੰ ਕਲਾਸ ਦੀ ਰਿਕੁਆਇਰਮੈਂਟ ਹੈ ਕਿ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਡੈਮੋ ਲਿਖੋਗੇ ਕਮੈਂਟ ਦੇ ਵਿਚਕਾਰ, ਮੈਂ ਤੁਹਾਨੂੰ ਆਨਲਾਈਨ ਤੁਹਾਡੇ ਲਈ ਵੀਡੀਓਜ਼ ਅਪਲੋਡ ਕਰਦਾ ਰਹਾਂਗਾ। ਹਾਂ, ਜੇ ਤੁਹਾਨੂੰ ਲੱਗਦਾ ਕਿਸੇ ਕੋਈ ਚਾਹੁਣ ਵਾਲਾ ਤੁਹਾਡਾ ਤਿਆਰੀ ਕਰ ਰਿਹਾ, ਉਹਦੀ ਹੈਲਪ ਹੋ ਸਕਦੀ, ਤੁਸੀਂ ਉਹਦੇ ਤੱਕ ਵੀਡੀਓ ਸ਼ੇਅਰ ਕਰ ਸਕਦੇ ਹੋ। ਫਿਰ ਵੀ ਤੁਹਾਡਾ ਕੋਈ ਮੈਸੇਜ ਹੈ, ਲੀਡ ਹੈ, ਕੁਆਰੀ ਹੈ ਫॉर ਫਿਲਿੰਗ ਨੂੰ ਲੈ ਕੇ, ਐਗਜ਼ਾਮ ਪ੍ਰੀਪਰੇਸ਼ਨ ਨੂੰ ਲੈ ਕੇ, ਤੁਸੀਂ ਮੈਨੂੰ ਕਾਲ ਮੈਸੇਜ ਕਰ ਸਕਦੇ ਹੋ। ਸੋ ਥੈਂਕ ਯੂ ਫॉर ਵਾਚਿੰਗ।